ਅੱਜ ਪੰਜਾਬੀ ਇੰਡਸਟਰੀ ਤੂਤੀ ਬੋਲਦੀ ਜਿਵੇਂ ਆਪਾਂ ਕਹਿੰਦੇ ਹਾਂ ਪੂਰੇ ਵਰਲਡ ਲੈਵਲ ਤੇ ਹੈ। ਮੈਂ ਇਸ ਤੋਂ ਪਹਿਲਾਂ ਵੀ ਇੱਕ ਫਿਲਮ ਕੀਤੀ ਹੈ ਬਿਗ ਡੈਡੀ ਕਰਕੇ, ਉਸ ਨਾਲ ਭਰਾਵਾ ਉਹਦਾ ਕੀ ਬਣਿਆ, ਇੱਕ ਤਾਂ ਬਣਾਉਣ ਵਾਲੇ ਐਸੇ ਸੀਗੇ ਅੱਗੇ ਫਿਲਮਾਉਣ ਵਾਲੇ ਵੀ ਐਸੇ ਸੀਗੇ। ਰੁਪਿੰਦਰ ਗਾਂਧੀ 2 ਸਾਰੀ ਗੱਲਬਾਤ ਹੋ ਗਈ, ਡਾਇਰੈਕਟਰੋਂ ਵੀ ਬਾਈ ਤੁਸੀਂ ਇਸ ਲਈ ਰਹਿਣਾ, ਤੁਸੀਂ ਆਹੀ ਲੁੱਕ ਹੈ। 15 ਮਾਰਚ ਨੂੰ ਮੇਰੀ ਉਹਨਾਂ ਨਾਲ ਮੀਟਿੰਗ ਹੋਈ ਹੈ, 20 ਮਾਰਚ ਨੂੰ ਲੋਕਡਾਊਨ ਲੱਗ ਗਿਆ। ਮੁਹੰਮਦ ਨਜ਼ੀਮ ਦਾ ਐਸਾ ਕੋਈ ਸੁਪਨਾ ਹੈ ਜਿਹੜਾ ਫਿਲਹਾਲ ਹੁਣ ਤੱਕ ਡਿਊ ਆ? ਮੈਨੂੰ ਪੰਜਾਬੀ ਇੰਡਸਟਰੀ ਨਾ ਪੁਲਿਸ ਵਾਲਾ ਰੋਲ ਕਰਨਾ ਯਾਰ। ਗੋਪੀ ਜਾ ਇੱਥੋਂ, ਉੱਥੋਂ ਆਵਾਜ਼ ਹੁੰਦੀ ਉਹ ਬਾਈ ਬੰਬੇ ਮੈਂ ਹੈ, ਪੰਜਾਬ ਮੈਂ ਨਹੀਂ ਹੈ। 2006 'ਚ ਗਿਆ ਮੈਂ, 1 ਮਹੀਨਾ ਲਾ ਕੇ ਵਾਪਸ ਆ ਗਿਆ, ਇੱਥੇ ਕੁਛ ਬਣਨਾ ਨਹੀਂਗਾ। ਫਿਰ 2007 'ਚ ਗਿਆ, ਫਿਰ 1.5 ਮਹੀਨਾ 2 ਮਹੀਨੇ ਲਾ ਕੇ ਫਿਰ ਵਾਪਸ ਆ ਵੀ ਇੱਥੇ ਕੁਛ ਬਣਨਾ ਨਹੀਂ। ਫਿਰ 2008 'ਚ ਗਿਆ, ਫਿਰ 6 ਮਹੀਨੇ ਲਾ ਕੇ ਫਿਰ ਵਾਪਸ ਆ ਗਿਆ ਮੈਂ ਵੀ ਇੱਥੇ ਕੁਛ ਨਹੀਂ ਬਣਨਾ। ਪਤਾ ਹੈ ਨਾ ਵੀ ਇੱਥੇ ਚਾਚਾ ਬਾਪੂ ਦਾ ਬੈਠਣ ਨਹੀਂ, ਇੱਥੇ ਬੰਬੇ 'ਚ ਆਪਣੇ ਕੋਈ ਬੈਕਗਰਾਊਂਡ ਹੈ ਨਹੀਂ ਇੱਦਾਂ ਦਾ। ਰਾਤ ਨੂੰ ਨਿਕਲਦਾ ਸੀਗਾ, ਸਵੇਰ ਦੀ ਫਲਾਈਟ ਫੜਦਾ ਦਿੱਲੀ ਤੋਂ, 9 ਵਜੇ ਪਹੁੰਚ ਜਾਂਦਾ ਸੀਗਾ, ਆਡੀਸ਼ਨ ਦਿੰਦਾ ਸੀਗਾ, ਜੇ 1 ਵਜੇ ਫਲਾਈਟ ਫੜ ਕੇ ਫਿਰ ਵਾਪਸ ਡਿਊਟੀ 'ਤੇ। ਡਿਊਟੀ ਕਰੂੰਗਾ ਜਾਂ ਨੈਗੇਟਿਵ ਕਰੂੰਗਾ, ਉਸ ਤੋਂ ਬਿਨਾਂ ਮੈਨੂੰ ਫੋਨ ਨਾ ਕਰੀ ਹੋਈ। ਔਰ ਮੈਨੇ ਆਪਣਾ ਐਟੀਟਿਊਡ ਬਣਾ ਲਿਆ ਸੀ, ਕੈਰੀ ਕਰ ਲਿਆ ਸੀਗਾ, ਇੰਨੀ ਸਟਰਗਲ ਕਰ ਕਰਕੇ ਇੱਥੇ ਕਮਾਉਂਦੇ ਸੀਗੇ ਮਹੀਨੇ ਦੇ ਜਿੰਮ 'ਚ 22,000 ਰੁਪਇਆ। ਮੈਨੂੰ ਕਹਿੰਦੇ ਵੀ ਪਰ ਡੇ 12 ਠੀਕ ਹੈ, ਮੈਂ 12 ਗਿਆ 1200। ਔਰ ਨਹੀਂ ਕਹਿੰਦੇ 12,000 ਯਾਰ। ਸਾਥ ਹੀ ਬਹੁਤ ਸਟਰਗਲ ਨਾਲ ਮਿਲਿਆ, ਪਹਿਲਾਂ ਸਿਲੈਕਟ ਹੋ ਗਏ, ਫਿਰ ਰਿਜੈਕਟ ਹੋ ਗਏ, ਫਿਰ ਦੁਬਾਰਾ ਸਿਲੈਕਟ ਕੀਤਾ। ਔਰ ਮੈਨੂੰ ਐਂ ਸੀਗਾ ਵੀ ਯਾਰ ਇੱਕ ਤਾਂ ਪੰਜਾਬੀ, ਉੱਪਰ ਦੀ ਸ਼ੋਅ ਗੁਜਰਾਤੀ, ਅਤੇ ਮੈਂ ਕੀ ਬਣੂੰਗਾ ਯਾਰ। ਮੈਨੂੰ ਇੱਦਾਂ ਲੱਗਦਾ ਸੀਗਾ ਵੀ ਇਹ ਸ਼ੋਅ 'ਚ ਨਾ 6 ਮਹੀਨੇ ਚੱਲੂਗਾ, 7 ਵਜੇ ਦਾ ਟਾਈਮ ਸਲੋਟ ਹੈ, 7 ਵਜੇ ਕਿਹੜਾ ਬੰਦਾ ਦੇਖੂ ਗੁਜਰਾਤੀ ਸ਼ੋਅ। ਹੈਲੋ ਐਂਡ ਵੈਲਕਮ, ਤੁਸੀਂ ਦੇਖ ਰਹੇ ਹੋ ਜੀ ABP ਸਾਂਝਾ, ਮੈਂ ਹਾਂ ਬੱਲੀ ਪਾਟ। ਪੰਜਾਬ ਦੀ ਧਰਤੀ ਨੇ ਬਹੁਤ ਸਾਰੇ ਕਲਾਕਾਰ ਪੈਦਾ ਕੀਤੇ ਨੇ, ਉਹਨਾਂ ਦੇ ਵਿੱਚੋਂ ਕੋਈ ਕਲਾਕਾਰ ਐਸੇ ਨੇ ਜਿਨ੍ਹਾਂ ਨੇ ਮੁੰਬਈ ਜਾ ਕੇ ਆਪਣੀ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ, ਆਪਣੇ ਆਪ ਨੂੰ ਸਾਬਿਤ ਕੀਤਾ। ਪਰ ਮੈਨੂੰ ਇਹ ਗੱਲ ਵਧੀਆ ਨਹੀਂ ਲੱਗਦੀ ਕਿਉਂਕਿ ਜਿਹੜੀ ਉਹਨਾਂ ਦੀ ਕਾਬਲੀਅਤ ਆ ਉਹਨਾਂ ਨੂੰ ਮੁੰਬਈ ਜਾ ਕੇ ਉਸਨੂੰ ਪ੍ਰੂਫ ਕਰਨਾ ਪਿਆ। ਤਾਂ ਉਹਨਾਂ ਦੇ ਵਿੱਚ ਇੱਕ ਐਸਾ ਕਲਾਕਾਰ ਆ ਜਿਹੜਾ ਮੁੰਬਈ ਵਾਇਆ ਪੰਜਾਬ ਪਹੁੰਚ ਰਿਹਾ, ਤਾਂ ਮੈਂ ਇਹ ਕਹਿ ਸਕਦਾ ਕਿ ਪੰਜਾਬ ਦੀ ਵੀ ਜਿਹੜੀ ਉਹਨਾਂ ਨੇ ਆਪਣੀ ਬੁੱਕਤ ਆ ਆਪਣੇ ਕੰਮ ਦੇ ਪ੍ਰਤੀ ਖੁਦ ਪਵਾਈ ਆ। ਮੇਰੇ ਨਾਲ ਨੇ ਮੁਹੰਮਦ ਨਾਜ਼ਿਮ, TV 'ਤੇ ਐਂਡ ਫਿਲਮ ਅਦਾਕਾਰ। ਭਾਅ ਜੀ ਪਹਿਲਾਂ ਤਾਂ ਪਿਆਰ ਵਿੱਚ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ? ਥੈਂਕ ਯੂ ਸੋ ਮਚ ਯਾਰ, ਐਂਡ ਸਤਿ ਸ਼੍ਰੀ ਅਕਾਲ ਜੀ। ਵਾਹ, ਵਧੀਆ ਲੱਗਦਾ ਪੰਜਾਬ 'ਚ ਆ ਕੇ ਯਾਰ, ਕਿ ਆਪਾਂ ਆਪਣੀ ਮਾਂ ਬੋਲੀ ਨਾਲ ਮਿਲੇ ਹਾਂ, ਅਤੇ ਆਪਾਂ ਆਪਣੀ ਮਾਂ ਬੋਲੀ ਦੇ ਪ੍ਰਤੀ ਜੋ ਅਸੀਂ ਕਰ ਸਕਦੇ ਹਾਂ ਉਹ ਕਰ ਰਹੇ ਹਾਂ, ਅਤੇ ਆਪਣੇ ਪੰਜਾਬ ਦਾ ਤਾਂ ਫਿਰ ਮਾਹੌਲ ਹੀ ਅਲੱਗ ਹੈ। ਉਹਨਾਂ ਵੀ ਘਰ 'ਚ ਆ ਕੇ ਆਪਣੀ ਠੇਡ ਜਮਾਉਣੀ ਮਤਲਬ, ਅਤੇ ਬਾਹਰ ਤਾਂ ਚੱਲ ਰੱਬ ਦਾ ਸੁੱਖ ਹੈ ਕਿ ਬਾਹਰ ਵੀ ਨਾਮ ਹੈਗਾ, ਬੰਬੇ 'ਚ ਵੀ ਹੈਗਾ ਅਤੇ TV ਇੰਡਸਟਰੀ 'ਚ ਵੀ ਹੈਗਾ, ਅਤੇ ਜਦੋਂ ਬੰਦਾ ਆਪਣੀ ਆਪਣੀ ਜਗ੍ਹਾ 'ਤੇ ਆ ਕੇ ਆਪਣੀ ਰੂਟਸ 'ਤੇ ਆ ਕੇ ਕੰਮ ਕਰਦਾ ਨਾ, ਉਹਦਾ ਮਜ਼ਾ ਅਲੱਗ ਹੀ ਹੁੰਦਾ। ਤੁਸੀਂ ਭਾਅ ਜੀ ਮਲੇਰਕੋਟਲਾ ਦੇ ਜੰਪਲ ਹੋ ਨਾ, ਅਤੇ ਉੱਥੋਂ ਉੱਠ ਕੇ ਬੰਬੇ ਦੇ ਵਿੱਚ ਖੁਦ ਨੂੰ ਪ੍ਰੂਫ ਕੀਤਾ ਹੈ ਨਾ, ਬੀਇੰਗ ਇਨ ਪੰਜਾਬੀ ਉੱਥੇ ਜਾ ਕੇ, ਜਿਹਨੂੰ ਪੰਜਾਬੀਆਂ ਤੂਤੀ ਬੋਲਦੀ ਹੈ ਨਾ, TV ਦੇ ਵਿੱਚ ਡੇਲੀ ਸੋਪਸ ਦੀ ਗੱਲ ਕਰਾਂ, ਤੁਹਾਡੀ ਤੂਤੀ ਬੋਲਦੀ, ਤੁਹਾਡੇ ਕੰਮ ਦੀ ਬੋਲਦੀ ਹੈ। ਬਟ ਮੈਨੂੰ ਇਹ ਗੱਲ ਜਿਵੇਂ ਸ਼ੁਰੂਆਤ ਦੇ ਵਿੱਚ ਮੈਨੂੰ ਕਿਤੇ ਚੰਗੀ ਨਹੀਂ ਲੱਗਦੀ ਕਿ ਉੱਥੇ ਜਾ ਕੇ ਪ੍ਰੂਫ ਕਰਨਾ ਪਿਆ, ਉੱਥੋਂ ਜਦੋਂ ਬੰਦਾ ਨਾਮ ਖੱਟ ਲੈਂਦਾ ਫਿਰ ਪੰਜਾਬੀ ਲੋਕਾਂ ਦੀ ਨਜ਼ਰ ਪਹੁੰਚਦੀ ਕਿ ਅੱਛਾ ਯਾਰ ਇਹ ਐਕਟਰ ਆ, ਇਹਨੂੰ ਕਿਉਂ ਨਾ ਇੱਥੇ ਬੁਲਾਇਆ ਜਾਵੇ, ਜਦ ਉਹਨਾਂ ਨੂੰ ਇਹ ਨਹੀਂ ਪਤਾ ਕਿ ਇੱਥੋਂ ਦਾ ਐਕਟਰ ਆ, ਸ਼ਾਇਦ ਅਸੀਂ ਨੂੰ ਪਹਿਲਾਂ ਕੰਮ ਜਾਂ ਮੌਕਾ ਨਹੀਂ ਦਿੱਤਾ ਹੋਊਗਾ। ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਬਟ ਹਾਂ ਵੀ ਇਹ ਵੀ ਗੱਲ ਸਹੀ ਹੈਗੀ, ਸ਼ੁਰੂਆਤ ਮੈਨੇ ਪੰਜਾਬੀ ਇੰਡਸਟਰੀ ਤੋਂ ਹੀ ਕੀਤੀ ਹੈ, ਮਿਊਜ਼ਿਕ ਐਲਬਮ ਤੋਂ। ਅਤੇ ਮੇਰਾ ਪਹਿਲਾ ਗਾਣਾ ਸੀਗਾ ਰੋਸੇ ਤਨਾਈਆਂ ਮਿਲ ਗਿਆ ਸਾਬਰਕੋਟੀ ਦਾ, ਅਤੇ ਉਹ ਰਿੰਪੀ ਪ੍ਰਿੰਸ ਨੇ ਬਣਾਇਆ, ਵਨ ਆਫ ਦਾ ਹਿੱਟ ਸੌਂਗ ਉਸ ਟਾਈਮ ਦਾ। ਟਾਈਮ ਇਸ ਤਰ੍ਹਾਂ ਸੀਗਾ ਵੀ ਜਿਨ੍ਹਾਂ ਨੇ ਉਹਦੇ ਨਾਲ ਕੰਮ ਕਰ ਲਿਆ, ਰਿੰਪੀ ਪ੍ਰਿੰਸ ਨਾਲ, ਇਜ਼ ਅ ਵੈਰੀ ਗੁੱਡ ਡਾਇਰੈਕਟਰ, ਇਜ਼ ਅ ਵੈਰੀ ਗੁੱਡ, ਵੈਰੀ ਵੈਰੀ ਗੁੱਡ ਡਾਇਰੈਕਟਰ। ਔਰ ਉਹਨਾਂ ਦੀ ਜੋ ਸੋਚਣ ਦਾ ਤਰੀਕਾ, ਵਿਜੁਅਲਾਈਜ਼ ਕਰਦੇ ਨੇ ਜੋ ਮਿਊਜ਼ਿਕ ਐਲਬਮ ਨੂੰ ਜਿੱਦਾਂ ਨਾ, ਅਤੇ ਉਹ ਬਹੁਤ ਜ਼ਬਰਦਸਤ ਹੈ। ਅਤੇ ਇਟਸ ਅ ਡ੍ਰੀਮ, ਉਸ ਟਾਈਮ 'ਚ ਲੋਕਾਂ ਦਾ ਡ੍ਰੀਮ ਹੁੰਦਾ ਸੀਗਾ ਕਿ ਮੈਂ ਨਾ ਕੰਮ ਕਰਾਂ, ਅਤੇ ਮੈਨੂੰ ਉਹਨਾਂ 7 ਵੇਲਾ ਮੌਕਾ ਦਿੱਤਾ। ਬਟ ਫਿਰ ਇਹ ਸੀਗਾ ਵੀ ਉਦੋਂ ਉਸ ਟਾਈਮ ਨਾ ਆਪਣੀ ਪੰਜਾਬੀ ਇੰਡਸਟਰੀ ਇੰਨੀ ਗਰੋਮ ਨਹੀਂ ਸੀਗੀ, ਨਾ ਇੰਨੀ ਫਿਲਮਾਂ ਬਣਦੀਆਂ ਸੀਗੀਆਂ। ਫਿਰ ਐਸੀ ਵੀ ਅਸੀਂ ਵੀ ਤੁਸੀਂ ਕਿੰਨੇ ਗਾਣੇ ਕਰ ਲਓਗੇ, ਕਿੰਨੀ ਕੁ ਮਾਡਲਿੰਗ ਕਰ ਲਓਗੇ, ਹੈ ਨਾ, ਕਿੰਨੇ ਕੁ ਫੈਸ਼ਨ ਸ਼ੋਅ ਕਰ ਲਓਗੇ, ਜਾਂ ਫਿਰ ਕੋਈ ਇੱਦਾਂ ਦਾ ਕੋਈ ਹੈ ਵੀ ਨਹੀਂ ਸੀਗਾ ਇੱਥੇ ਇੰਡਸਟਰੀ 'ਚ ਵੀ ਤੁਸੀਂ ਕੁਛ ਕਰੋ। ਫਿਰ ਜਾ ਕੇ TV ਉੱਥੇ ਜਦ ਬੰਬੇ ਗਏ ਤਾਂ ਹੁਣ ਆਇਆ ਸੀਗਾ ਵੀ ਹਿੰਦੀ ਫਿਲਮ ਕਰਾਂਗੇ, ਬਟ ਫਿਲਮ ਕਰਨ ਲਈ ਵੀ ਬਹੁਤ ਟਾਈਮ ਲੱਗਦਾ, ਅਤੇ ਬੰਬੇ 'ਚ ਰਹਿਣਾ ਫਿਰ ਤੁਹਾਨੂੰ ਪਤਾ ਹੀ ਹੈ ਨਾ, ਅਤੇ ਸਾਰਾ ਕੁਝ ਦੇਖਣਾ ਪੈਂਦਾ ਆਪਣਾ। ਦੈਨ ਸੈਕੰਡਲੀ, ਜੇ ਤੁਹਾਡਾ ਬੈਕਗਰਾਊਂਡ ਜਿਹੜਾ ਹੈਗਾ ਤੁਹਾਡਾ, ਜਿਹੜਾ ਉਹ ਇੰਡਸਟਰੀ ਦਾ ਨਹੀਂ ਹੈਗਾ, ਤੁਸੀਂ ਆਪ ਸਟਰਗਲ ਕਰਦੇ ਹੋ, ਆਪ ਮਿਲਦੇ ਹੋ ਲੋਕਾਂ ਨੂੰ, ਆਪ ਜਾ ਕੇ ਸਾਰੀ ਜਗ੍ਹਾ 'ਤੇ ਆਡੀਸ਼ਨ ਦਿੰਦੇ ਹੋ, ਮੀਟਿੰਗਸ ਕਰਦੇ ਹੋ, ਅਤੇ ਉਹਦੇ 'ਚ ਬਹੁਤ ਫਰਕ ਪੈਂਦਾ। ਤੋ ਫਿਰ ਐਂ ਹੁੰਦਾ ਵੀ ਯਾਰ ਫਿਰ ਜੀ ਕੋਈ ਵਧੀਆ ਔਫਰ ਮਿਲ ਜਾਵੇ ਅਗਰ ਇਨਸਾਨ ਨੂੰ ਤਾਂ ਵਧੀਆ ਹੁੰਦਾ। ਬਟ ਮੈਨੇ ਪਹਿਲੇ ਡਿਸਾਈਡ ਕੀਤਾ ਹੋਇਆ ਸੀਗਾ ਵੀ ਮੈਂ ਮਲੇਰਕੋਟਲੇ ਪਹਿਲਾਂ ਚੰਡੀਗੜ੍ਹ ਜਾਊਂਗਾ, ਚੰਡੀਗੜ੍ਹ ਜਾ ਕੇ ਮੈਂ ਪੰਜਾਬੀ ਗਾਣੇ ਕਰੂੰਗਾ, ਮਾਡਲਿੰਗ ਕਰੂੰਗਾ, ਉਸ ਤੋਂ ਬਾਅਦ ਮੈਂ ਬੰਬੇ ਜਾਊਂਗਾ। ਡਿਸਾਈਡਿਡ ਸੀਗਾ? ਹਾਂ, ਬੰਬੇ ਜਾ ਕੇ ਮੈਂ ਸਟਾਰ ਪਲੱਸ ਦੇ ਵਿੱਚ ਐਜ਼ ਅ ਲੀਡ ਕੰਮ ਕਰੂੰਗਾ। ਅਤੇ ਜਿਹੜਾ ਇੱਕ ਤੁਹਾਡੇ ਨਾਲ ਦੋ ਸਫ਼ਰ ਜੁੜੇ ਹੋਏ ਆ, ਇੱਕ ਤਾਂ ਪੰਜਾਬ ਤੋਂ ਬੰਬੇ ਦਾ, ਫਿਰ ਇੱਕ ਬੰਬੇ ਤੋਂ ਫਿਰ ਪੰਜਾਬ ਦਾ, ਕਿਵੇਂ ਦਾ ਚੱਲ ਰਿਹਾ ਸਫ਼ਰ? ਅੰਦਰ ਇੱਕ ਇਨਸਾਨ ਨਾ ਉਹ ਹੁੰਦੀ ਆ, ਹੋਪ ਹੁੰਦੀ ਹੈ। ਜਦੋਂ ਆਪਾਂ ਅਸੀਂ ਬੰਬੇ 'ਚ ਚਲੇ ਗਏ, ਜਦੋਂ ਮੈਂ ਬੰਬੇ ਚਲਾ ਗਿਆ, ਜਦੋਂ ਕੰਮ ਕਰ ਰਹੇ ਸੀ, ਜਦੋਂ ਪੰਜਾਬੀ ਇੰਡਸਟਰੀ ਨੇ ਕੰਮ ਸ਼ੁਰੂ ਕੀਤਾ, ਪੰਜਾਬੀ ਗਾਣੇ ਬਣਨ ਲੱਗੇ, ਹੋਰ
फिल्म करिए, हुण पंजाबी फिल्म करिए। बट गल उत्थे आउंदी फिर थोड़ा तुसीं अपनी डिग्निटी नूं मेनटेन करन वास्ते तुहानूं सोचना पैंदा वी तुसीं किवें करोगे। ऑफर्स आउंदियां ने तुहानूं। मैं इस तों पहलां वी इक फिल्म कीती आ बिग डैडी, बिग डैडी 2017 आई गई सी। पुछना भरावा उहदा की बणिया, बस रहण दे छेड़ा दर्दां नूं। इक तां बनाउण वाले ऐसे सीगे, अगे फिल्म होण वाले वी ऐसे सीगे। चलो खैर रब शुक्र रखे, नहीं दैट्स गुड यार, तुसीं ऑनेस्टली हर चीज़ एक्सेप्ट कर रहे हो ना कि नहीं चली तो नहीं चली। थोनों लोग जानते होंगे ने, लेकिन एक्सेप्ट करने थोड़ा टाइम लगता है हर चीज़ को, क्योंकि जो आई थिंक जो देखी जाए या तो फिर भी ऐसे कि भी बचपना सीगा फटाफट कर ली फिल्म, वो सोचा नहीं समझा भी ठीक है भी कर लें। बट अगर मैं हूँ देखा जाए जी, मैं जिदा हूँ मैं हूँ जो हूँ गल करा ना, तो मैं लगता कि मैंने वो फिल्म करनी नहीं चाहिए थी, या हो सकता कि हूँ मैंने लग रहा क्योंकि फिल्म चलो हूँ रिग्रेट मोड है ना भी, इदा कोई मैंने वो नहीं है कोई टेंशन नहीं। बट मैं भी जिसका मेरा और है भी मैं एक्शन फिल्म करनी चाहिए है, एज एन जिसने बॉडी है पर्सनैलिटी है हार्ड लुक है, बाकी तो एज एन आर्टिस्ट सब कुछ ही कर लें। तो वह भी मैंने ऐसे मैं पहले भी एक्शन फिल्म करनी चाहिए ताकि मैं जम जाता। बट ठीक है चलो खैर, तो हूँ उस तो बाद फिर मैं ऐसी मैं हूँ जो फिल्म करूँगा ना कि जो भी करूँगा मैं सोच समझ के तो मैं अपने हिसाब से करूँगा, जो मैं लगे भी हाँ भी एक कैरेक्टर जो है तेन लग रहा सूटेबल है ना तेन करना चाहिए। क्योंकि कभी कभी इदा कि अपना बहुत जल्दी ना वो होंगे कि फटाफट मैं कम कर लिया, फटाफट मैं कम कर ला है ना, बंदू ऐसी यार मैं इंडस्ट्री कम कर ला फटाफट कर ला, हाँ भी बस फटाफट मैं पहुँच जाए इतने। तो शायद मेरा टाइम सेगा जब मैं पंजाबी फिल्म पढ़ी बिग डैडी। तुम अपने आप रियलाइज करते भी यार थोड़ा अपना एक नाम है, अपनी डिग्निटी मेनटेन करनी है, तुम अपने आप स्टेबल रखना है। तो मैंने ऐसे कि हम जब मैं कोई फिल्म मिलेगी या कोई बड़ी फिल्म मिलेगी सब तो पहले मैं देख रहा स्क्रिप्ट की है, वो स्टोरी लाइन की है, उस करैक्टर बैठता या नहीं बैठता। तो कई सालों चल रहा था मेरे नाल, तो रब शुक्र कि फिर मेरा शो भी सीगा। तुम्हें पता है जे तुसी टीवी कर रहे हो ना, टीवी शो करते तुसी फिल्म नहीं कर सकते, बिकॉज तुसी 20-25 दिन तो तुसी टीवी ही दे रहे हो, तुसी फिल्म च किवें एडजस्ट करोगे। या तो फिर यह हो सकता 2-4 दिन का करैक्टर ही तुसी कर लो। रुपिंदर गांधी 2 सारी गलबात होगी, सब हो गया, मीटिंग होगी डायरेक्टरों भी बई तुसी इसने रहना तुसी आही लुक है। मैं उस टाइम थोड़ी जी दाढ़ी भी रखी थी क्योंकि साथी खत्म हो गए थे उस टाइम, मेरा बेगम बहू खत्म हो गया सीगा कलर्स का, तो दाढ़ी भी सीगी। तो मैं जब मिलिया तो सब फाइनल हो गया सीगा। 15 मार्च में मेरी उन्होंने मीटिंग हुई है, 20 मार्च में लॉकडाउन लग गया, लॉकडाउन लग गया तो 25 तरीक तो छुट्टी शुरू होनी थी। बट ठीक है जो भी ऑल अबाउट जो ਹੁੰਦਾ ਵਧੀਆ ਲਈ ਹੁੰਦਾ ਜੋ ਹੁੰਦਾ ਵਧੀਆ ਲਈ ਹੁੰਦਾ। ਤੁਸੀਂ ਮੈਂਸ਼ਨ ਕੀਤਾ ਕਿ ਯਾਰ ਮੈਂ ਤਾਂ ਸਿੱਧਾ ਫਿਲਮਾਂ ਕਰਨ ਗਿਆ ਸੀ ਲੇਕਿਨ ਅਨਫੋਰਚੂਨੇਟਲੀ ਉਹ ਨਹੀਂ ਹੋਈਆਂ ਤਾਂ ਮੈਨੂੰ ਟੀਵੀ ਸ਼ੋਜ਼ ਕਰਨੇ ਪਏ। ਕੁਝ ਮੁਹੰਮਦ ਨਜ਼ੀਮ ਦਾ ਐਸਾ ਕੋਈ ਸੁਪਨਾ ਹੈ ਜਿਹੜਾ ਫਿਲਹਾਲ ਹੁਣ ਤੱਕ ਡਿਊ ਆ? ਮੇਰੇ ਪੰਜਾਬੀ ਇੰਡਸਟਰੀ ਨਾ ਪੁਲਿਸ ਵਾਲਾ ਰੋਲ ਕਰਨਾ ਯਾਰ। ਅੱਛਾ ਹਾਂ ਐਕਸ਼ਨ ਕਰਨਾ ਮੇਰੀ ਤਮੰਨਾ ਬਸ, ਕਿਉਂਕਿ ਮੈਨੂੰ ਲੱਗਦਾ ਵੀ ਇੱਥੇ ਆਪਣੀ ਕਾਮੇਡੀ ਫਿਲਮਾਂ ਆਉਂਦੀਆਂ ਨੇ ਸਾਰੇ ਵਧੀਆ ਨੇ, ਨੋ ਡਾਊਟ ਸਭ ਵਧੀਆ ਚੱਲ ਰਿਹਾ ਆਪਣਾ, ਅਤੇ ਰੱਬ ਸੁੱਖ ਰੱਖੇ ਸਾਰੇ ਵਧੀਆ ਕੰਮ ਕਰਨ। ਪਰ ਇੱਥੇ ਨਾ ਮਿਲਦਾ ਕਿ ਇੱਕ ਚੀਜ਼ ਨਾ ਐਕਸ਼ਨ ਜਿਹਦੀ ਮਿਸਿੰਗ ਆ ਉਹ ਪੁਲਿਸ ਵਾਲੇ ਦਾ ਰੋਲ ਹੈ, ਕਿਉਂਕਿ ਸਾਰੇ ਆਪਣੇ ਜਿਵੇਂ ਆਪਾਂ ਚਪੜਾ ਹੀ ਮਾਰ ਕੇ ਚੱਲੇ ਜਾਂਦੇ ਗੱਲਾਂ ਕਰਕੇ, ਇੱਕ ਰਾਊਡੀ ਬੰਦਾ ਚਾਹੀਦਾ, ਉਹ ਇੱਕ ਰਾਊਡੀ ਚਾਹੀਦਾ। ਤਾਂ ਆਈ ਥਿੰਕ ਮੈਨੂੰ ਲੱਗਦਾ ਕਿ ਮੈਂ ਉਹ ਕਰਾਂ। ਬੰਬੇ ਨੇ ਇੱਕ ਐਸੀ ਧਰਤੀ ਆ ਜਿਹਦੇ ਵਿੱਚ ਲੋਕ ਬਹੁਤ ਸਾਰੇ ਸੁਪਨੇ ਲੈ ਕੇ ਜਾਂਦੇ ਨੇ ਆਪਣੇ, ਪਰ ਕਈ ਵਾਰ ਇਹ ਹੁੰਦਾ ਕਿ ਉਹਨਾਂ ਨੂੰ ਸੁਪਨੇ ਨੂੰ ਪੂਰੇ ਕਰਨ ਦੇ ਲਈ ਜਿਹੜਾ ਕੰਮ ਅਸੀਂ ਨਹੀਂ ਵੀ ਕਰਨਾ ਹੁੰਦਾ ਉਹ ਵੀ ਕਰਨਾ ਪੈਂਦਾ, ਜਿਹਨੂੰ ਆਪਾਂ ਕਹਿੰਦੇ ਸੈਕਰੀਫਾਈਜ਼। ਸੋ ਸ਼ੁਰੂਆਤ ਦੇ ਵਿੱਚ ਕਿਹੜੇ ਕਿਹੜੇ ਤੁਸੀਂ ਐਸੇ ਨਾਲ ਕੰਮ ਕੀਤੇ ਹੋਏ ਨੇ ਜਦੋਂ ਅੱਜ ਤੁਸੀਂ ਮੈਂਸ਼ਨ ਕਰਦੇ ਹੋ ਜਾਂ ਯਾਦ ਕਰਦੇ ਹੋ ਯਾਰ ਇੱਕ ਉਹ ਵੀ ਦਿਨ ਸੀਗੇ? ਭਰਾ ਸਭ ਤੋਂ ਪਹਿਲਾਂ ਸੈਕਰੀਫਾਈਜ਼ ਕੀਤਾ ਮੇਰੇ ਪੰਜਾਬੀ ਨਾਲ। ਅੱਛਾ, ਅੱਧੇ ਡਾਇਲੋਗ ਮੈਂ ਪੰਜਾਬੀ ਬੋਲ ਜਾਂਦਾ ਸੀਗਾ ਉੱਤੇ। ਸਟਰਗਲ ਹੁੰਦੀ ਹੈ ਯਾਰ, ਸਟਰਗਲ ਕਰਨੀ ਵੀ ਪੈਂਦੀ ਹੈ, ਵਧੀਆ ਵੀ ਲੱਗਦਾ। ਔਰ ਆਈ ਥਿੰਕ ਮੈਨੂੰ ਲੱਗਦਾ ਜੋ ਸਟਰਗਲ ਟਾਈਮ ਤੁਹਾਨੂੰ ਜੋ ਸਿਖਾ ਕੇ ਜਾਂਦਾ ਨਾ ਉਹ ਤੁਹਾਡੇ ਨਾਲ ਸਾਰੀ ਜ਼ਿੰਦਗੀ ਜੁੜਿਆ ਰਹਿੰਦਾ, ਉਹ ਸਬਕ ਹੁੰਦਾ ਤੁਹਾਡਾ। ਆਪਾਂ ਤਾਂ ਇੱਥੇ ਹੁੰਦੇ ਜੇ ਆਪਾਂ ਪੰਜਾਬ 'ਚ ਤਾਂ ਆਪਾਂ ਤੁਹਾਨੂੰ ਪਤਾ ਵੀ ਜਦ ਲੋਕ ਸਾਡੇ ਨਾਲ ਹਿੰਦੀ ਬੋਲਦੇ ਆਪਾਂ ਕਿੱਦਾਂ ਐਂ ਲੱਗਦਾ ਯਾਰ ਕੀ ਗੱਲ ਕਰ ਰਿਹਾ ਸਾਲਾ ਹੈ ਨਾ, ਜਾਂ ਸਾਡੇ ਤਾਂ ਭਈਏ ਬੋਲਦੇ ਨੇ, ਆਮ ਨਹੀਂ ਬੰਦਾ ਬੋਲਦੇਗਾ। ਬਟ ਨਾ ਹੁਣ ਚੇਂਜ ਹੈ, ਬਟ ਲੋਕ ਹੁਣ ਬੋਲਦੇ ਨੇ ਇੱਥੇ, ਮਲਟੀਕਲਚਰਲ ਹੋ ਗਿਆ। 10-12 ਸਾਲ ਪਹਿਲਾਂ ਨਹੀਂ ਬੋਲਦੇ ਸੀਗੇ, ਜੇ ਮੈਂ ਇੱਥੇ ਹਿੰਦੀ 'ਚ ਗੱਲ ਕਰਦੇ ਕਹਿੰਦੇ ਗਾਲਾਂ ਹੀ ਕੱਢਦੇ ਸੀਗੇ। ਸਪੈਸ਼ਲੀ ਮੈਂ ਘਰ ਵੀ ਗੱਲ ਕਰਦਾ ਸੀ ਨਾ ਜੀ ਮੈਂ ਹਿੰਦੀ 'ਚ, ਮੇਰੀ ਈਵਨ ਮੇਰੀ ਮਾਂ ਵੀ ਤੂੰ ਕੀ ਬੋਲਦਾ ਨਹੀਂ ਸਮਝ ਆ ਰਿਹਾ, ਜੇ ਗੱਲ ਕਰਨੀ ਪੰਜਾਬੀ 'ਚ ਕਰ ਨਹੀਂ ਤਾਂ ਨਾ ਕਰ। ਮੈਨੂੰ ਵੀ ਐਂ ਸੀਗਾ ਵੀ ਯਾਰ ਵੀ ਮੇਰਾ ਕੰਮ ਖਰਾਬ ਹੋ ਰਿਹਾ। ਮੈਂ 2 ਸਾਲ ਬਹੁਤ ਪਜ਼ਲ ਹੋਇਆ ਹਿੰਦੀ ਦੇ ਚੱਕਰ 'ਚ ਭਰਾਵਾ, ਤਾਂ ਜਾ ਕੇ ਥੋੜ੍ਹੀ ਬਹੁਤ ਬਣੀ ਗੱਲਬਾਤ ਉੱਥੇ। ਐਜ਼ ਇਨ ਤੁਸੀਂ ਆਰਟਿਸਟ ਨੂੰ ਸਾਰੀ ਲੈਂਗੁਏਜ ਸਿੱਖਣੀ ਪੈਣੀ, ਸਭ ਕੁਝ ਸਿੱਖਣਾ ਪੈਣਾ, ਤੁਸੀਂ ਉੱਨੀ ਤੁਸੀਂ ਆਪਣੇ ਕੋਲ ਇੰਪਰੂਵ ਕਰਦੇ ਹੋ। ਮੈਨੇ 1 ਸਾਲ ਤੱਕ ਆਪਣੇ ਘਰਦਿਆਂ ਨਾਲ ਗੱਲ ਨਹੀਂ ਕੀਤੀ ਪੰਜਾਬੀ 'ਚ, ਨਾ 2 ਸਾਲ ਨਾਲ ਇਨ ਦ ਬਿਗਨਿੰਗ ਈਵਨ ਜਦ ਸ਼ੋਅ ਕਰ ਰਿਹਾ ਸੀਗਾ, ਕਿਉਂਕਿ ਮੈਂ ਗੋਪੀ ਜਾ ਇੱਥੋਂ ਗੋਪੀ ਜਾ ਇੱਥੋਂ ਤੂੰ ਬਹੁਤ ਤੂੰ ਉਹ ਚੀਜ਼ਾਂ ਨਾ ਹੁੰਦੀ। ਬਟ ਗੋਪੀ ਵੀ ਡਰ ਜਾਏਗੀ ਉਸ ਵੇਲੇ ਤਾਂ, ਹਾਂ ਤੂੰ ਉੱਥੋਂ ਆਵਾਜ਼ ਹੁੰਦੀ ਉਹ ਭਾਈ ਨਾਜ਼ਿਮ ਤੂੰ ਬੰਬੇ ਮੈਂ ਹੈ ਪੰਜਾਬ ਮੈਂ ਨਹੀਂ ਹੈ, ਰਿਲਾਈਜ਼ ਓ ਮਾਈ ਗੋਡ ਅੱਛਾ ਠੀਕ ਹੈ।
तेज चलता रहा। उस तो बाद यार सैक्रीफाइस तो ठीक है, मतलब चीज़ा आदियां ने जाए ना, इतना इन्ना नहीं करना चाहिए, बंदू अपने आप से कॉन्फिडेंट होना चाहिए, अपने काम में लेके होना चाहिए। बाकी माँ बाप की दुआएं होंगे ना, यार दोस्त की दुआएं होंगे, तुम अपनी स्ट्रगल करते निकल जाते हो, बाकी सैक्रीफाइस तो हर जगह ही होंगे यार। क्या बात है, नहीं कोई अलग अलग काम किए ने कुछ और? मैं उत्थे जाके फिर फैशन शोज़ किए ने, सब तो पहले मैंने उत्थे जाके CID किया। CID तुम पता, बंदा हर बंदा फेमस सीगा उस टाइम, जिहड़ा CID जा जांदा सीगा फेमस, या CID चलदा सीगा या आहट चलदा सीगा, ते दोनों किते मेरे CID आहट। फिर थोड़े छोटे रोल भी किते, 2006 च गया मैं, एक महीना लगे वापस आ गया, इतने कुछ बनना नहीं गया। फिर 2007 च गया, फिर 1.5 महीना लगा, 2 महीने लगे, फिर वापस आया, इतने कुछ बनना नहीं। फिर 2008 च गया, फिर 6 महीने लगे, फिर वापस आ गया मैं, भी इतने कुछ नहीं बनना, क्योंकि पता है ना कि इतने चाचा बापू का बैठा नहीं, इतने बॉम्बे च अपने कोई बैकग्राउंड है नहीं, इदा का भी कोई इंडस्ट्री है या नहीं है। जबकि मेरे जान पहचान से मेरे कजन से, बट उत्थे यार कोई किसी की हेल्प वुल्प नहीं करता है, सब थोड़ा आप ही करना पैदा, थोड़ा ठीक है, लोग मिला देंगे ने गल कर लेंगे ने। फिर जो लास्ट मैं 6 महीने बाद इतने आया ना, फिर मैं सोच लिया हूँ जब तक बॉम्बे मैंने बुला नहीं ना, मैं जाता नहीं, पर मेरी स्ट्रगल उस उदे रही भी मैं इतों बॉम्बे जाता लुक टेस्ट देकर ऑडिशन देकर वापस आ जाता सो फिर मैं इतने बॉडी स्केप जिम इतने अपना 34 च एज एन उत्थे ट्रेनर सी। फिर ताज लावा बार से मैं हेड बाउंसर सी। अच्छा, दैट्स गुड टू नो यार। हाँ ते सारी चीज़ा, बट मेरी स्ट्रगल जो मैनू ना इन्ना क मज़ा आता सी, सारे कहते लोग जो इतने होंगे से अपने फैंस भी यार इतना वधिया सैट है, तू इतने फैशन शो भी करी जाना, तू गाने भी कर लैना बड़े, तू जिम च भी है, पैसे तू वधिया कमा रहे, तू फिर बॉम्बे क्यों चले? बट ड्रीम है ना भाई, उत्थे काम करना चाहिए, पर यह सारी चीज़ें देखते हैं बूस्टअप जरूर करती है। ऑफकोर्स जिन्ना लोग नीचे खिंचते हैं, तुम उन्ना अगे जा बूस्टअप होंगे है ना, तुम उन्होंने ना फील लो, उन्होंने एनर्जी दवो जो तुम अगे निकलना। आई थिंक थोड़ा उही लोग सिखाते हैं हार्डवर्क की होंगे, बाकी तो फिर पता पंजाबी जी के पिछले पैजन फिर पैजन। हर फैमिली थोड़ा जानती है, घर दी हाउस वाइफ होंगे, लेडीज़ होंगे, जदों एक बार फेम मिल गया बॉम्बे तो, जो फर्स्ट टाइम पंजाब के आया तो कहो जी फीलिंग जो एवरीबडी नो? हाँ सुपर यार, सीरियसली डू यू रिमेंबर मी? आई रिमेंबर एवरीथिंग, मतलब इन्नी मेहनत ने एक एक चीज़ अचीव की है, तो होंगे ही है ना फीस। बॉम्बे जाके जो मेरा शो मैंने मिलया, मैंने शो इतों ही मिल गया सी, जिदा तुम दस्या ना कि मैंने जब तक बॉम्बे नहीं बुला ना मैं जाता नहीं गा। मैं 2008 च 27 जून वापस आ गया, जनवरी गया, 5 जनवरी गया मैं बॉम्बे 2008 च, उस पहले जो गया गया 5 गया, जून 27 मैं वापस आ गया। फिर मैं जब तक मैंने बॉम्बे बुला ना मैं जाता नहीं, मेरी स्ट्रगल इदा ही रही भी इतों मैं बॉम्बे जाता फ्लाइट करवा जाके ऑडिशन देकर रहना नहीं वापस आ जाता, क्योंकि सवेरे निकलता रात निकलता सीगा, सवेरे की फ्लाइट फटता दिल्ली तो 9 बजे पहुँच जाता सीगा, ऑडिशन देता सीगा 12 बजे की 1 बजे फ्लाइट फट के फिर वापस ड्यूटी पर दिल्ली जाता सीगा, रात को ऑडिशन ली भी दिल्ली ऑडिशन हो रहे हैं, इतों रात निकलता 2:30 बजे, सवेरे 6:30-7 बजे उत्थे पहुँचता सीगा, डेडिकेशन उत्थे पहुँच के 11 बजे ऑडिशन देता सीगा स्टार इंडिया ऑफिस, 11 बजे 12 बजे या 12:30 बजे फ्री होकर शाम फिर इतने भी इधर चलता रहा। फिर चलते चलते फिर मैंने एक मैगजीन आँदी अपने ब्रंच करके थे, उन्हों का शूट किया मैंने ब्रंच वाले का, वो ब्रंच का शूट जब होया तो वो जब फोटोज़ आई तो जब सर्कल लगे वह सर्कुलेट हुई जो तो फिर मैंने फोन आया बॉम्बे तो, सब तो पहला फोन आया मैंने टिप्स कंपनी का, खैर वो बाद की गल है वो अलग टॉपिक है। तो फिर मैंने उन्होंने फिर नंबर दिया भी थोड़ा एक फोन आया जी स्टार प्लस सानू भी थोड़ा नंबर मंग दें, अच्छा ठीक है। फिर मैं दोबारा गया दिल्ली ऑडिशन देने वास्ते, और स्टार प्लस का फोन सी, उन्होंने मैंने फोन किया भी नाज़िम असं दिल्ली आ रहे हैं ऑडिशन बाद तुसी आ जाओ, मैं दिल्ली गया, दिल्ली जाके मैंने ऑडिशन दिता, कहते ठीक है सर टच च रही हो, और ये चलते चलते 2009 हो गया सीगा, ये ऑडिशन दिता मैंने June 5, 2009 कली डेट तुम्हें याद है 2009 5 जून, क्योंकि उन्हें मैंने मैनशन किया भी असी 4 जून तो लैके 10 जून तक हाँ, तू 7 तरीक आ जा। दैन फ्यू मिनट्स बाद उन्हें फिर दैन कॉल मी कि यार नाज़िम तू इदा कर, तू 5 तरीक आ जा, 7 बजे असं तेरा ऑडिशन लैना भी सानू कह गया उन्होंने टीम वाले ने। मैं 5 तरीक फिर गया ऑडिशन दिता, ऑडिशन देख के टच दी हो 26 जून मुझे फिर मैं दोबारा फोन आया 26 जून नाउ यू आर सिलेक्टेड बॉम्बे, साढ़े एक TV शो आता है शौर्या सुहानी करके स्टार प्लस से, वो एक नैगेटिव रोल आ रहे हैं, तो फिर मैंने उन्होंने कहता सी या तो भी मैं पॉजिटिव करूँगा लीड करूँगा या नैगेटिव करूँगा, उस तो बिना मैंने फोन ना करी होगी क्योंकि मेरा वधिया चल रहा है, और मैंने अपना एटीट्यूड बना लिया कैरी कर लिया सके इन्नी स्ट्रगल कर करके अपना भी हाँ भी हूँ तो ठीक है भी ठीक है जो करा चंगा करा इन तो नहीं करा, तो कहते नहीं नहीं नाज़िम बहुत बड़ा रोल है ये, आप आ जाओ बॉम्बे और ये कंपनी है हमारा स्पेयर ओरिजिन है, पर डे वधिया दे रहे थे पैसे भी वधिया हो गए,
ਇੱਥੇ ਕਮਾਉਂਦੇ ਸੀਗੇ ਮਹੀਨੇ ਦੇ ਜਿੰਮ 'ਚ 22,000 ਰੁਪਈਆ, ਉਹ ਇੱਕ ਦਿਨ ਦਾ 12,000 ਦੇ ਰਹੇ ਸੀਗੇ ਮੈਨੂੰ। ਕਹਿੰਦੇ ਵੀ ਪਰ ਡੇ 12 ਠੀਕ ਹੈ, ਮੈਂ 12 ਕਿਹਾ 1200, ਉਹ ਨਹੀਂ ਨਹੀਂ ਕਹਿੰਦੇ 12,000 ਯਾਰ। ਮੈਨੂੰ ਲੱਗੇ ਮਹੀਨੇ ਦੇ ਰੋਜ਼ 1200 ਹੋਊਗੇ, ਮਹੀਨੇ ਦੇ ਕਿੰਨੇ ਪੈਸੇ ਹੋ ਗਏ। ਬਚਪਨਾ ਸੀ ਨਾ, 22-23 ਸਾਲ ਦੀ ਉਮਰ ਸੀਗੀ, ਗਿਆ ਮੈਂ ਆਡੀਸ਼ਨ ਦਿੱਤਾ, ਲੁੱਕ ਟੈਸਟ ਦਿੱਤਾ, ਸਿਲੈਕਟ ਹੋ ਗਿਆ ਮੈਂ, ਫਿਰ ਮੈਂ ਵਾਪਸ ਨਹੀਂ ਆਇਆ। ਬਸ ਉਹ 2 ਮਹੀਨੇ ਚੱਲਿਆ ਸ਼ੋਅ, ਕਿਉਂਕਿ ਆਲਰੇਡੀ ਸ਼ੋਅ ਚੱਲ ਰਿਹਾ ਸੀ, ਉਹਦੀ ਇੰਨੀ ਕੋਈ ਖਾਸ ਤਿਆਰੀ ਨਹੀਂ ਸੀਗੀ। ਉਹ ਸ਼ੋਅ ਕਰਨ ਤੋਂ ਬਾਅਦ ਫਿਰ ਦੁਬਾਰਾ ਸਟਰਗਲ ਸ਼ੁਰੂ ਹੋ ਗਈ। ਪਰ 2 ਮਹੀਨੇ ਕਾਫੀ ਪੈਸੇ ਬਣ ਗਏ, 2 ਮਹੀਨੇ ਪੈਸੇ ਤਾਂ ਕਮਾ ਲਏ, 6 ਮਹੀਨਿਆਂ ਦੀ ਮਤਲਬ ਇਨਕਮ ਜੋੜ ਲਈ ਸੀ। ਕਹਿੰਦਾ ਪੈਸੇ ਤੋਂ ਪੈਸੇ ਕਹਿੰਦੀ ਵਧੀਆ ਸੀਗੇ, ਪੈਸੇ ਇੰਨੇ ਕਮਾ ਲਏ ਸੀਗੇ, ਇੱਥੇ ਰਹਿ ਗਏ ਵੀ। ਉੱਥੇ ਜਦ ਰਹੇ ਫਿਰ ਕਰਕੇ ਜੀ ਦੁਬਾਰਾ ਮੈਨੂੰ ਸਾਥੀਆਂ ਮਿਲਿਆ, ਔਰ ਸਾਥੀ ਬਹੁਤ ਸਟਰਗਲ ਨਾਲ ਮਿਲਿਆ। ਪਹਿਲਾਂ ਸਿਲੈਕਟ ਹੋ ਗਏ, ਫਿਰ ਰਿਜੈਕਟ ਹੋ ਗਏ, ਫਿਰ ਦੁਬਾਰਾ ਸਿਲੈਕਟ ਕੀਤਾ, ਦੁਬਾਰਾ ਲੁੱਕ ਟੈਸਟ, ਫਿਰ ਜਾ ਕੇ। ਔਰ ਮੈਨੂੰ ਐਂ ਸੀਗਾ ਵੀ ਯਾਰ ਇੱਕ ਤਾਂ ਪੰਜਾਬੀ, ਉੱਪਰ ਦੀ ਸ਼ੋਅ ਗੁਜਰਾਤੀ, ਅਤੇ ਮੈਂ ਕੀ ਬਣੂੰਗਾ ਯਾਰ। ਬਟ ਐਂ ਸੀਗਾ ਵੀ ਯਾਰ ਚੱਲ ਸਟਾਰ ਪਲੱਸ 'ਤੇ ਆਵਾਂਗੇ ਇਹ ਸ਼ੋਅ, ਪਤਾ ਸਾਨੂੰ ਇੱਦਾਂ ਮੈਨੂੰ ਇੱਦਾਂ ਲੱਗਦਾ ਸੀਗਾ ਵੀ ਇਹ ਸ਼ੋਅ 'ਚ ਨਾ ਵੀ 6 ਕੁ ਮਹੀਨੇ ਚੱਲੂਗਾ, 7 ਵਜੇ ਦਾ ਟਾਈਮ ਸਲੋਟ ਹੈ, 7 ਵਜੇ ਕਿਹੜਾ ਬੰਦਾ ਦੇਖੋ ਗੁਜਰਾਤੀ ਸ਼ੋਅ। ਅਤੇ ਨਾਲ ਜਿਹੜਾ ਮੇਰਾ ਭਰਾ ਸੀਗਾ ਉਹ ਵੀ ਆਪਣਾ ਪੰਜਾਬੀ, ਅੱਗੇ ਮੇਰੇ ਜਿਹੜੇ ਫਾਦਰ ਸੀਗੇ ਉਹ ਵੀ ਪੰਜਾਬੀ, ਜਾਂ ਤਾਂ ਪੰਜਾਬੀ ਸੀਗੇ ਜਾਂ ਗੁਜਰਾਤੀ ਸੀਗੇ। ਅਤੇ ਜੀ ਅਸੀਂ 3-4 ਜਣੇ ਪੰਜਾਬੀ ਸੀਗੇ, ਔਰ ਮੈਂ ਔਰ ਉਹ ਹਮੇਸ਼ਾ ਵਿਸ਼ਾਲ ਨਾ ਗੱਲ ਕਰਦੇ ਹੁੰਦੇ ਸੀ ਕਿ ਯਾਰ ਆਪਣਾ ਸ਼ੋਅ ਯਾਰ ਨਾ ਤਾਂ ਮੈਂ ਚੱਲੂਗਾ। ਮੈਂ ਕਿਹਾ ਭਰਾਵਾ 6 ਮਹੀਨੇ ਚੱਲ ਜਾਵੇ, ਆਪਾਂ ਟੀ ਵੀ 'ਚ ਦੇਖ ਜੀ, ਆਪਾਂ ਅੱਗੇ ਬਚਾਂਗੇ। ਬਟ ਹੈਟਸ ਆਫ ਯਾਰ, ਇਟਸ ਸੀਰੀਅਸਲੀ ਟੱਚ ਵੁੱਡ, ਅੱਜ ਵੀ ਉਹਦੇ ਹੀ ਖਾ ਰਹੇ ਹਾਂ ਬੈਠ ਕੇ, ਉਹਦੇ ਹੀ ਨਾਮ ਤੋਂ ਚੱਲ ਰਹੇ ਹਾਂ, ਉਹਦੇ ਹੀ ਕਰਕੇ ਲੋਕ ਜਾਣਦੇ ਨੇ। ਥੈਂਕ ਯੂ, ਥੈਂਕਸ ਟੂ ਸਟਾਰ ਪਲੱਸ, ਥੈਂਕਸ ਟੂ ਪਵਨ ਸਰ, ਰਸ਼ਮੀ ਮੈਮ, ਈਵਨ ਮਾਈ ਕਰੂ, ਮਾਈ ਟੀਮ, ਜਿੰਨੇ ਵੀ ਨੇ ਸਾਰਾ, ਇੰਨੇ ਕੁ ਅਸੀਂ ਵਧੀਆ ਰਹੇ ਵੀ 8 ਸਾਲ ਚੱਲਿਆ ਸ਼ੋਅ। ਉਹ 2 ਮਹੀਨਿਆਂ 'ਚ ਉਹਨੇ ਬੂਮ ਕੀਤਾ। ਅਸੀਂ ਪਹਿਲੀ ਵਾਰ ਜਦ ਸਟਾਰ ਪਰਿਵਾਰ ਅਵਾਰਡ 'ਚ ਗਏ ਸੀ ਨਾ, ਮਤਲਬ ਇੱਦਾਂ ਸੀਗਾ ਸਾਡਾ ਸ਼ੋਅ ਸ਼ੁਰੂ, ਅੱਜ ਸ਼ੁਰੂ ਹੋਇਆ, 2 ਦਿਨ ਹੋਏ ਨੇ, ਔਰ ਪਰਸੋਂ ਸਟਾਰ ਪਰਿਵਾਰ ਸੀਗਾ। ਜਦੋਂ ਅਸੀਂ ਸਟਾਰ ਪਰਿਵਾਰ 'ਚ ਗਏ ਸੀ ਨਾ, ਉੱਥੇ ਜਦੋਂ ਨਏ ਸ਼ੋਅ ਲਾਂਚ ਹੁੰਦੇ ਨੇ, ਬੁਲਾਉਂਦੇ ਨੇ, ਸਾਰੇ ਨਹੀਂ ਬੁਲਾਉਂਦੇ ਨੇ, ਅਤੇ ਸਾਨੂੰ ਵੀ ਬੁਲਾਇਆ ਸੀ, ਸਾਨੂੰ ਪਿੱਛੇ ਨਾ ਜਗ੍ਹਾ ਮਿਲੀ ਬੈਠਣ ਨੂੰ, ਕਿਉਂਕਿ ਜਿੰਨੇ ਸ਼ੋਅ ਹਿੱਟ ਸੀਗੇ ਉਹ ਸਾਰੇ ਅੱਗੇ ਬੈਠੇ ਸੀ, ਸਾਰੇ ਅੱਗੇ। ਅਤੇ ਮੈਂ ਆਪਣੇ ਡਾਇਰੈਕਟਰ ਸੀਗੇ ਪਵਨ ਸਰ, ਉਹਨਾਂ ਨਾਲ ਡਿਸਕਸ਼ਨ ਕਰ ਰਿਹਾ ਸੀ ਐਸ ਪਾਰਟੀ 'ਚ, ਬਸ ਸਰ ਅੱਜ ਨਾ ਬਲਾ ਤਾਂ ਲੱਤਾ ਵੀ ਸਾਡੀ ਕੋਈ ਇੱਜ਼ਤ ਨਹੀਂ, ਵੀ ਪਿੱਛੇ ਬਿਠਾ ਦਾ, ਕਹ ਦੇਖਤਾ ਜਾ ਟਾਈਮ ਹੈਗਾ ਜਬ ਸਭ ਸੇ ਆਗੇ ਬਿਠਾਇਆ ਕਰੇਂਗੇ। ਕਿਆ ਬਾਤ ਹੈ, ਦੈਟਸ ਅ ਪੋਜ਼ਿਟਿਵਿਟੀ। ਹਾਂ, ਮਤਲਬ ਉਹ ਟਾਈਮ ਸੇ ਲੈ ਕੇ ਜਬ ਤੱਕ ਸ਼ੋਅ ਚਲਾ ਹੈ, ਟਿਲ ਟੂ ਸਟਾਰਟ, ਟਿਲ ਟੂ ਐਂਡ, ਹਮ ਆਗੇ ਕੀ ਰੋ ਪੇ, ਆਗੇ ਕੀ ਚੇਅਰ ਪੇ ਬੈਠੇ ਹੋਤੇ। ਕਿਆ ਬਾਤ ਹੈ, ਜੋ ਸ਼ੋਅ ਬਹੁਤ ਬੜਾ ਹਿੱਟ ਥਾ ਨਾ, ਸਟਾਰ ਪਲੱਸ ਮੇ ਤੋ ਹਿੱਟ ਥਾ, ਪੂਰੀ ਟੀਵੀ ਇੰਡਸਟਰੀ ਮੇ ਹਿੱਟ ਥਾ, ਵੋ ਟੀਵੀ ਇੰਡਸਟਰੀ ਕਾ ਨੰਬਰ ਵਨ ਸ਼ੋਅ ਥਾ 5 ਸਾਲ ਤੱਕ, ਜੈਸੇ ਵੀ ਅਨੁਪਮਾ ਚੱਲ ਰਿਹਾ ਵੀ ਅੱਜ ਨੰਬਰ ਵਨ ਹੈ, ਬਹੁਤ 2-3 ਸਾਲ ਸੇ ਚੱਲ ਰਿਹਾ, ਤੁਹਾਡਾ 5-6 ਸਾਲ ਤੱਕ ਨੰਬਰ ਵਨ ਹੈ। ਅਭੀ ਆਜ ਤੋ ਕੋਈ ਟੀ ਆਰ ਪੀ ਨਹੀਂ ਹੈ ਬਾਈ, ਹਮਾਰੀ ਟੀ ਆਰ ਪੀ ਦੀ 6-7, ਅਬ ਤੋ 2-2.5 ਪੇ ਵੀ ਲੋਕ ਮਰ ਜਾਤੇ, ਐਸੇ ਹੋਤੇ ਬਈ ਕਿਆ ਟੀ ਆਰ ਪੀ ਹੈ, 2-2.5 ਹੈ ਹਮਾਰੀ ਟੀ ਆਰ ਪੀ। ਤਾਂ ਮੈਂ ਕਹਿੰਦਾ ਜਬ ਸ਼ੁਰੂਆਤ ਹੋਈ ਥੀ ਨਾ, ਜਬ 4 ਹੋ ਗਈ, 2 ਹੋਈ ਥੀ, 2.5 ਹੋਈ ਥੀ, ਹਮੇ ਲਗਤਾ 7ਵੇਂ ਟਾਈਮ ਸਲੋਟ ਕੋ ਹਮਨੇ ਪ੍ਰਾਈਮ ਟਾਈਮ ਬਣਾਇਆ, ਜਬ ਹਮਾਰੀ ਟੀ ਆਰ ਪੀ 6-5 ਹੋਏ। ਤਾਂ ਮੈਂ ਕਹਿੰਦਾ ਇਹ ਤਾਂ ਬਤਾਓ ਕਿ ਹਿੰਦੀ ਕੋ ਸ਼ੁਰੂ ਹੋ ਗਈ ਹੈ। ਹਾਂ, ਸੋਰੀ ਭਰਾ ਤੂੰ ਪਹਿਲੀ ਰੋਕ ਦਿੰਦਾ ਯਾਰ। ਨਹੀਂ ਮੈਂ ਸੋਚ ਰਿਹਾ ਮੈਂ ਸ਼ਾਇਦ ਕੋਈ ਬਹਾਨਾ ਬਹਿ ਗਿਆ। ਨਹੀਂ ਭਾਵਨਾ ਬਹਿ ਗਿਆ ਮੈਂ, ਅਤੇ ਮੈਂ ਕਿਹਾ ਵੀ ਯਾਰ ਟੀ ਆਰ ਪੀ ਉਦੋਂ ਪਤਾ ਲੱਗਦਾ ਕਿੰਨਾ ਸਾਨੂੰ ਸਟਾਰ ਫੇਮ ਮਿਲਿਆ ਉਸ ਚੀਜ਼ ਤੋਂ। ਸਭ ਵਧੀਆ ਸੈੱਟ ਹੋ, ਘਰ ਘਰ ਵੀ ਬਣਾ ਲਏ, ਗੱਡੀ ਗੁੱਡੀ ਵੀ ਲੈ ਲਈ, ਸਭ ਵਧੀਆ, ਰੱਬ ਦਾ ਸ਼ੁਕਰ ਹੈ। ਅਤੇ ਫਿਰ ਐਂ ਸੀਗਾ ਵੀ ਹੁਣ ਯਾਰ ਉਸ ਤੋਂ ਬਾਅਦ ਟੀ ਵੀ ਕਰ ਦੇਗੇ, ਉਹਦੇ ਵਿੱਚ ਕੀ ਫਿਲਮ ਵੀ ਕੀਤੀ, ਮੈਨੇ ਹਿੰਦੀ ਫਿਲਮ ਵੀ ਕੀਤੀ ਸੀਗੀ, ਪਲੋਟ ਨੰਬਰ 666 ਯੂਟਿਊਬ 'ਤੇ, ਉਹ ਵੀ ਵਧੀਆ ਚੱਲੀ। 1-2 ਫਿਲਮਾਂ ਦੀ ਔਫਰ ਆਈ ਸੀਗੀ, ਪਰ ਉਹ 'ਚ ਕੈਰੈਕਟਰ ਛੋਟੇ ਠੀਕ ਠਾਕ ਸੀਗੇ, ਉਹ ਫਿਰ ਕੁਛ ਚੀਜ਼ਾਂ ਕਰਕੇ ਨਹੀਂ ਹੋਏ। ਫਿਰ ਮੈਂ ਇੱਕ ਸ਼ੋਅ ਫੜਿਆ ਸੀਗਾ ਗਾਮਾ ਦਾ ਰੈਸਲਰ, ਮੈਨੂੰ ਆਇਆ ਸੀ ਹੁਣ ਉਹ ਬਹੁਤ ਬੜਾ ਸ਼ੋਅ ਹੋਊਗਾ, ਉਹਦਾ ਸਾਨੇ ਸਾਰਾ ਕੁਛ ਕਰ ਲਿਆ, ਫਿਰ ਉਹ ਵੀ ਨਹੀਂ। ਫਿਰ ਮੈਂ ਆਇਆ ਸੀ ਵੀ ਯਾਰ ਜਦ ਕੋਈ ਬੜੀ ਚੀਜ਼ ਮਿਲਦੀ ਆ ਤੁਸੀਂ ਉਹਦੇ ਪਰ ਜ਼ਿਆਦਾ ਫੋਕਸ ਰਹੋ। ਬਿਲਕੁਲ ਸਹੀ ਗੱਲ, ਬਟ ਉਹੀ ਸੀਗਾ, ਹੁਣ ਫੋਕਸ ਕਰ ਰਿਹਾ ਸੀਗਾ, ਮੈਂ ਆਪਣੀ ਫੀਲਡਿੰਗ ਲਗਾ ਰਿਹਾ ਸੀਗਾ, ਸਰਕਲ ਬਣਾ ਰਿਹਾ ਸੀਗਾ, ਅਤੇ ਜਾ ਕੇ ਮੈਨੂੰ ਆ ਫਿਲਮ ਮਿਲੀ। ਰਾਈਟ ਨਾਓ ਯੂ ਡੂਇੰਗ ਅ ਪੰਜਾਬੀ ਫਿਲਮ, ਜਿਹੜਾ ਸ਼ੂਟ ਆਲਮੋਸਟ ਖਤਮ ਹੋ ਗਿਆ, ਮੁੰਡਾ ਰੌਕ ਸਟਾਰ, ਯੂ ਆਰ ਆਲਰੇਡੀ ਇੱਕ ਰੌਕ ਸਟਾਰ ਹੈ ਨਾ, ਐਂਡ ਨਾਓ ਯੂ ਡੂਇੰਗ ਅ ਮੁੰਡਾ ਰੌਕ ਸਟਾਰ ਵਿਦ ਯੁਵਰਾਜ ਹੰਸ ਹੈ ਨਾ, ਹਾਊਜ਼ ਐਕਸਪੀਰੀਅੰਸ? ਅਮੇਜ਼ਿੰਗ, ਹੀ ਇਜ਼ ਵੈਰੀ ਹੰਬਲ, ਵੈਰੀ ਸਵੀਟ, ਔਰ ਮਾਸ਼ਾਅੱਲਾ ਆਵਾਜ਼ ਉਹਦੀ ਬਹੁਤ ਹੀ ਵਧੀਆ। ਆ ਹੁਣੀ ਮੈਂ ਜਿੱਦਾਂ ਤੁਹਾਨੂੰ ਦੱਸ ਰਿਹਾ ਸੀਗਾ ਵੀ ਲਾਸਟ ਵੀਕ ਉਹਦੇ ਫਾਦਰ ਦਾ ਬਰਥਡੇ ਸੀਗਾ, ਅਤੇ ਕੇਕ ਲੈ ਕੇ ਅਸੀਂ ਕੇਕ 'ਤੇ ਜਿਹੜੀ ਕੁੜੀ ਅਦਿਤੀ ਹੀਰੋਇਨ ਉਹਨੇ ਕੇਕ ਮੰਗਵਾ ਲਿਆ ਸੀਗਾ। ਮੰਗਵਾਉਣ ਤੋਂ ਬਾਅਦ ਜੀ ਭਾਅ ਜੀ ਨੂੰ ਬੁਲਾਇਆ, ਬਾਈ ਆਏ, ਅਤੇ ਮੈਂ ਔਨ ਦਾ ਸਪੋਰਟ ਗਿਆ ਨਾਲੇ, ਮੈਂ ਬਾਈ ਜੀ ਤੁਸੀਂ ਗਾਣਾ ਗਾਓ, ਉਹ ਕਹਿੰਦੇ ਉਹ ਗਾਣਾ ਵੀ ਮੈਨੇ ਕਿਹਾ ਆਹ ਗਾਣਾ ਗਾਉਣਾ ਜੀ, ਦੋਨੋਂ ਭਰਾ ਅਤੇ ਉਹ ਫਾਦਰ ਨੇ ਉਹਨਾਂ ਨੇ, ਉਹ ਜਿਹੜਾ ਲਾਈਵ ਸ਼ੋਅ ਕੀਤਾ ਉਹਨਾਂ ਨੇ, ਮੈਂ ਉਹ ਗਾਣਾ ਗਾਉਣਾ, ਉਹਨੇ ਆਹ ਗਾਣਾ, ਕਹਿੰਦਾ ਵੀਰੇ ਆਹ ਗਾ ਦੂ, ਉਹਨੇ ਇੱਕ ਸਕਿੰਟ ਨਹੀਂ ਲਾਇਆ ਮੁੰਡੇ ਨੇ, ਮਤਲਬ ਗਾਤਾ। ਤੁਸੀਂ ਪਰਸਨਲੀ ਪੰਜਾਬੀ ਮਿਊਜ਼ਿਕ ਕਿੰਨਾ ਕੁ ਫੋਲੋ ਕਰਦੇ ਹੋ? ਬਹੁਤ ਜ਼ਿਆਦਾ ਯਾਰ, ਸਿਰਫ ਪੰਜਾਬੀ ਰੂਟ ਜਿਹਾ ਹੈ ਭਰਾਵਾ, ਪੰਜਾਬੀ ਵੀ ਹਿੰਦੀ, ਬਟ ਮੈਂ ਜ਼ਿਆਦਾ ਪੰਜਾਬੀ ਗਾਣੇ ਤਾਂ ਆਪਾਂ ਸੁਣਦੇ ਹਾਂ, ਅਤੇ ਮੈਨੂੰ ਜ਼ਿਆਦਾ ਪਸੰਦ ਹੈ ਗਜ਼ਲਾਂ ਇਸ ਕਰਕੇ ਕਿਉਂਕਿ ਮੈਂ ਹਿੰਦੀ ਬਹੁਤ ਗੰਦੀ ਸੀ ਨਾ, ਅਤੇ ਮੈਂ ਗਜ਼ਲਾਂ ਸੁਣਦਾ ਸੀਗਾ, 2 ਸਾਲ ਮੈਨੇ ਗਜ਼ਲਾਂ ਹੀ ਸੁਣੀਆਂ, ਕਵਾਲੀਆਂ ਸੁਣੀਆਂ।
ਤੇ ਫਿਰ ਮੁਹੰਮਦ ਰਫੀ ਤੇ ਸੋਨੂ ਨਿਗਮ ਇਹ ਫੇਵਰਟ ਆਰਟਿਸਟ ਰਹੇ ਹਮੇਸ਼ਾ ਤੇ ਪੰਜਾਬ ਦੀ ਗੱਲ ਕਰੀਏ ਪੰਜਾਬ 'ਚ ਕਿਹੜੇ ਆਰਟਿਸਟ ਤੁਹਾਡੇ ਫੇਵਰਟ ਰਹੇ ਹਮੇਸ਼ਾ ਇੱਕ ਤਾਂ ਯਾਰ ਆਪਣਾ ਹੈ ਨਹੀਂ ਅੱਜ ਦੀ ਡੇਟ 'ਚ ਸਿੱਧੂ ਮੂਸੇਵਾਲਾ ਬਿਗ ਬਿਗ ਫੈਨ ਸੀਰੀਅਸਲੀ ਤੇ ਬਾਕੀ ਆਪਣੇ ਸਾਰੇ ਵਧੀਆ ਹੁੰਦੇ ਨੇ ਮਾਸ਼ਾਅੱਲਾ ਜਿੰਨੇ ਵੀ ਹੈਗੇ ਨੇ ਆਈ ਥਿੰਕ ਔਜਲਾ ਕਰਨ ਔਜਲਾ ਬਹੁਤ ਵਧੀਆ ਹੁੰਦਾ ਆਪਣਾ ਯੁਵਰਾਜ ਬਹੁਤ ਵਧੀਆ ਹੁੰਦਾ ਸਰਤਾਜ ਬਹੁਤ ਵਧੀਆ ਲੱਗਦਾ ਮਿਸ ਪੂਜਾ ਨਾਲ ਮੈਨੇ ਬਹੁਤ ਗਾਣੇ ਕੀਤੇ ਨੇ ਸਾਵਰ ਗੋਡੀ ਸਾਹਿਬ ਨਾਲ ਉਹ ਵੀ ਅੱਜ ਦੀ ਡੇਟ 'ਚ ਨਹੀਂ ਹੈਗੀ ਉਹਨਾਂ ਨਾਲ ਵੀ ਉਹਨਾਂ ਨੇ ਮੈਨੂੰ ਬ੍ਰੇਕ ਦਿੱਤੀ ਗਾਣੇ ਦੀ ਅਤੇ ਫਿਰ ਮੈਨੇ ਆਪ ਹੀ ਤਾਂ ਗਾਣਾ ਗਾਇਆ ਕਿ ਚੱਲਿਆ ਠੀਕ ਠਾਕ ਚੱਲ ਗਿਆ ਸੀਗਾ ਉਹ ਵੀ ਦੁਬਾਰਾ ਅਗਰ ਮੌਕਾ ਮਿਲੇ ਪੰਜਾਬੀ ਗਾਣਿਆਂ ਦੇ ਵਿੱਚ ਫੀਚਰ ਹੋਣ ਦਾ ਤਾਂ ਹੋਵੋਗੇ ਡੈਫੀਨੇਟਲੀ ਯਾਰ ਤੂੰ ਅੱਜ ਕਰਾਂਗੇ ਕੰਮ ਲਿਆ ਕੋਈ ਸਾਨੂੰ ਤਾਂ ਪੜ੍ਹਦੇ ਦਾ ਮਤਲਬ ਆ ਹਾਂ ਨਹੀਂ ਪੜ੍ਹੇ ਗਾਣੇ ਵੀ ਵਧੀਆ ਨੇ ਯਾਰ ਅੱਜ ਦੀ ਡੇਟ 'ਚ ਚੱਲਦੇ ਨੇ ਗਾਣੇ ਅਤੇ ਵਧੀਾ ਵੀ ਲੱਗਦਾ ਪੜ੍ਹੇ ਕਿੰਨਾ ਕੁ ਇਨਕਰੀਜ਼ ਹੋਇਆ ਵੈਸੇ ਬਹੁਤ ਹੋ ਗਿਆ ਭਰਾਵਾ ਮਤਲਬ ਰੱਬ ਦਾ ਸੁੱਖ ਹੈ ਕਿ ਜਿੰਨਾ ਸੋਚਿਆ ਨਹੀਂ ਸੀ ਰੱਬ ਨੇ ਉਹਨਾਂ ਦੇ ਦਿੱਤਾ ਦੈਟਸ ਵੈਰੀ ਗੁੱਡ ਥੈਂਕਸ ਟੂ ਗੋਡ ਥੈਂਕਸ ਟੂ ਮਾਈ ਫੈਮਿਲੀ ਮਾਈ ਗੁਰੂ ਮਾਈ ਫਰੈਂਡਸ ਜਿੰਨੇ ਵੀ ਮੇਰੇ ਕਲੋਜ਼ ਨੇ ਫਿਰ ਬਾਕੀ ਮੇਰੇ ਫੈਨ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਟਰੱਸ ਮੈਂ ਜੀ ਕਿਤੇ ਵੀ ਜਾਂਦਾ ਨਾ ਕਿਤੇ ਵੀ ਆਊਟ ਆਫ ਇੰਡੀਆ ਜਾਵਾਂ ਜਾਂ ਫਿਰ ਇੰਡੀਆ 'ਚ ਕਿਤੇ ਵੀ ਕਿਤੇ ਕੋਈ ਵੀ ਜਗ੍ਹਾ ਜਾਈਏ ਮੈਂ ਜਦੋਂ ਫੈਨ ਮਿਲਦੇ ਨੇ ਸਾਨੂੰ ਉਹ ਪਿਆਰ ਹੀ ਬਹੁਤ ਹੁੰਦਾ ਹੈ ਬਈ ਹੁਣ ਇੱਕ ਆਖਰੀ ਸਵਾਲ ਆ ਕਿ ਹੁਣ ਤੁਸੀਂ ਪੰਜਾਬੀ ਮੂਵੀ ਕਰ ਰਹੇ ਹੋ ਇਸ ਤੋਂ ਬਾਅਦ ਪੰਜਾਬੀ ਇੰਡਸਟਰੀ ਵਿੱਚ ਤੁਹਾਡੀ ਸਟੇਬਿਲਿਟੀ ਕਿੰਨੀ ਕੁ ਰਹੂਗੀ ਬੈਕ ਟੂ ਬੈਕ ਇਹ ਤਾਂ ਤੁਹਾਡੇ ਉੱਪਰ ਡਿਪੈਂਡ ਕਰਦਾ ਜਿੰਨਾ ਤੁਸੀਂ ਦਿਖਾਓਗੇ ਮੈਨੂੰ ਯਾਰ ਨਹੀਂ ਉਹ ਯਾਰ ਆਲਰੇਡੀ ਸ਼ੋਇੰਗ ਹੀ ਹੈ ਵਰਕ ਹਾਰਡ ਵੀ ਜਿੱਦਾਂ ਵੀ ਹੋਣਾ ਚਾਹੀਦਾ ਮੈਂ ਕਰੂੰਗਾ ਬਾਕੀ ਆਡੀਅੰਸ ਹੈ ਬਾਕੀ ਇਲਾਕਾ ਯਾਰ ਮੈਂ ਆਪਣੀ ਤਰ੍ਹਾਂ ਪੂਰੀ ਮਿਹਨਤ ਕਰੂੰਗਾ ਮੈਨੂੰ ਐ ਵੀ ਜਿੱਦਾਂ ਪਿਆਰ ਮੈਨੂੰ ਟੀਵੀ ਇੰਡਸਟਰੀ 'ਚ ਮਿਲਿਆ ਚਿਹੋਦਾ 1% ਵੀ ਮੈਨੂੰ ਮਿਲ ਗਿਆ ਨਾ ਮੈਂ ਸਟੇਬਲ ਕਰ ਚੁੱਕਾ ਜਿਸ ਤਰੀਕੇ ਨਾਲ ਤੁਸੀਂ ਦਿਲ ਖੋਲ ਕੇ ਗੱਲਾਂ ਕੀਤੀਆਂ ਅੱਗੇ ਪ੍ਰੈਜ਼ੈਂਟ ਕੀਤੀਆਂ ਨਾ ਬਹੁਤ ਸਵਾਦ ਆ ਸਾਰੀਆਂ ਗੱਲਾਂ ਕਰਕੇ ਐਂਡ ਵਿਸ਼ ਯੂ ਵੈਰੀ ਗੁੱਡ ਲੱਕ ਫੋਰ ਦ ਆਲ ਅਪਕਮਿੰਗ ਪ੍ਰੋਜੈਕਟਸ ਐ ਮੈਂ ਚਾਹਾਂਗਾ ਕਿ ਇਸ ਫਿਲਮ ਤੋਂ ਬਾਅਦ ਜਿਹੜੀ ਤੁਹਾਡੀ ਸਟੇਬਿਲਿਟੀ ਹੈ ਪੰਜਾਬੀ ਇੰਡਸਟਰੀ ਵਿੱਚ ਉਹ ਬਹੁਤ ਸੋਹਣੀ ਬਰਕਰਾਰ ਰਹੇ ਥੈਂਕ ਯੂ ਸੋ ਮਚ ਫੋਰ ਥੈਂਕ ਯੂ ਸੋ ਮਚ ਥੈਂਕ ਯੂ ਜੀ ABP ਨਿਊਜ਼ ਸਾਂਝਾ ਜੀ ਥੈਂਕ ਯੂ ਸੋ ਮਚ ਤੁਹਾਡੇ ਨਾਲ ਤਾਂ ਵੈਸੇ ਹੀ ਮੇਰਾ ਬਹੁਤ ਪਿਆਰ ਕਿ ਸਾਲਾਂ ਤੋਂ ਪਿਆਰ ਹੈ ਲਵ ਯੂ ਐਂਡ ਗੋਡ ਬਲੈਸ ਯੂ